नाजरीन ये तेजा गिर गया है। ब्रेकिंग न्यूज़, ये तेजा जहाज़ इंडिया का ये फ्लाई कर रहा था और आते गिर गया, जिसका कल तेल गिर रहा था। नाजरीन ये तेजा जहाज़ जो कि अभी अभी दुबई एयर शो में चल रहा था, ये देखिए इसकी ये नीचे गिर गया। ਜਿਹੜਾ ਤੁਸੀਂ ਦੱਸਿਆ ਸੀ ਪਾਕਿਸਤਾਨੀ ਰਿਪੋਰਟਰ ਕਿ ਇਹਨਾਂ ਦਾ ਤੇਜਾ ਡਿੱਗ ਪਿਆ, ਉਹਨਾਂ ਲਈ ਮੈਂ ਮੈਸੇਜ ਹੈ ਕਿ 에ਅਰ ਸ਼ੋ ਲਈ ਅਸੀਂ ਕਾਫੀ ਤਿਆਰੀ ਕਰਕੇ ਜਾਂਦੇ ਹਾਂ ਐਂਡ ਕਾਫੀ ਮੰਦਭਾਗੀ ਘਟਨਾ ਹੈ, ਇਹਦਾ ਐਨਾਲਿਸਿਸ ਤਾਂ ਆਏਗਾ, ਪਰ ਯੂ ਆਰ ਮੋਸਟ ਵੈਲਕਮ ਟੂ ਟਰਾਈ ਆਊਟਸਾਈਡ 에ਅਰ ਸ਼ੋਜ਼, ਫਿਰ ਤੁਹਾਨੂੰ ਦਿਖਾਵਾਂਗੇ ਕਿ ਤੇਜਸ ਦੀ ਕੈਪੇਬਿਲਿਟੀ ਕੀ ਹੈ।